ਅੱਜ ਰੂਹ ਨੂੰ ਸਕੂਨ ਮਿਲਿਆ। ਬੇਸ਼ੱਕ ਦਿਲ ਰੋਜ਼ ਸਾਡੇ ਵਿੱਚ ਨਹੀਂ ਰਹੀ ਹੈ ਨਾ, ਪਰ ਇੱਕ ਰੂਹ ਨੂੰ ਸਕੂਨ ਹੈਗਾ ਵਾ ਕਿ ਅਸੀਂ ਆਪਣੇ ਬੱਚੇ ਨੂੰ ਇਨਸਾਫ ਦਵਾ ਪਾਏ ਹਾਂ। ਮੈਂ ਤਾਂ ਇਹੀ ਕਹਾਂਗੀ ਕਿ ਅਗਰ ਅਗਰ ਕਿਸੇ ਨਾਲ ਕੋਈ ਵੀ ਇੱਦਾਂ ਦੀ ਮਿਸਹੈਪਨਿੰਗ ਹੁੰਦੀ ਆ, ਬਾਬਾ ਜੀ ਕਰੇ ਨਾ ਹੋਵੇ, ਬਟ ਜੇ ਕਿਸੇ ਨਾਲ ਛੋਟਾ ਜਿਹਾ ਵੀ ਕੋਈ ਕ੍ਰਾਈਮ ਹੁੰਦਾ, ਕਿਸੇ 'ਤੇ ਅੱਤਿਆਚਾਰ ਹੁੰਦਾ, ਤਾਂ ਪਲੀਜ਼ ਉਹਦੀ ਲੜਾਈ ਜ਼ਰੂਰ ਲੜੋ। ਅਤੇ ਆਪਣੇ ਮੈਂ ਆਪਣੇ ਬੱਚੇ ਨੂੰ ਇਨਸਾਫ ਦਵਾਇਆ, ਸਭ ਪੂਰੇ ਵਰਲਡ ਦੀਆਂ ਦੁਆਵਾਂ, ਪੂਰੇ ਵਰਲਡ ਦੀਆਂ ਦੁਆਵਾਂ। ਪਰਉਪਕਾਰ ਸਿੰਘ ਘੁੰਮਣ ਜੋ ਆਪਣੇ ਐਡਵੋਕੇਟ ਰਹੇ ਨੇ, ਬੀ ਡੀ ਗੁਪਤਾ ਜੀ, ਹੈ ਨਾ, ਉਹ ਸਭ ਨੇ ਉਸ ਨੂੰ ਆਪਣੀ ਬੱਚੀ ਸਮਝ ਕੇ ਫਾਈਟ ਕੀਤੀ ਔਰ ਅੱਜ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਸਾਨੂੰ ਉਸ ਰੱਬ 'ਤੇ, ਪਰਮਾਤਮਾ 'ਤੇ ਸਾਨੂੰ ਪੂਰਾ ਭਰੋਸਾ ਸੀਗਾ ਜੀ, ਲੇਵੀ ਰੱਬ ਜੀ, ਰੱਬ ਅਤੇ ਜੱਜ ਸਾਹਿਬ ਅਤੇ ਸਾਡੇ ਵਕੀਲ ਘੁੰਮਣ ਸਰ ਅਤੇ ਬੀ ਡੀ ਗੁਪਤਾ ਜੀ ਲਈ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣਗੇ ਜੀ। ਪੂਰੇ ਸੰਗਤ ਦੀਆਂ ਅਰਦਾਸਾਂ ਸੀਗੀਆਂ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਹਰੇਕ ਜਿਹਨੂੰ ਵੀ ਪਤਾ ਲੱਗਦਾ, ਹਰੇਕ ਕੋਈ ਇਹੀ ਵਰਡ ਕਹਿੰਦਾ ਸੀ ਲਈ ਇਸ ਪਾਪੜ ਨੂੰ ਫਾਂਸੀ ਦੀ ਸਜ਼ਾ ਹੋਵੇ। ਅੱਜ ਸੰਗਤ ਦੀ ਅਰਦਾਸਾਂ 'ਤੇ ਬੂਰ ਪਿਆ ਵਾ ਅਤੇ ਅੱਜ ਉਹ ਜੱਜ ਸਾਹਿਬ ਨੇ ਅੱਜ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਅਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ। ਮੇਰੇ ਕੋਈ ਵਰਡ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹ ਜੈਲਸੀ ਕਰਦੀ ਸੀਗੀ ਜੀ ਉਹ ਲਈ, ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ ਲਈ ਵੀ ਉਹ ਕਹਿੰਦੀ ਮੇਰੇ ਬੱਚੇ ਦੇਖ ਕੇ ਰੋਂਦੇ ਸੀਗੇ। ਹੁਣ ਤੁਸੀਂ ਆਪ ਜਾਣ ਦੇ ਪਤਾ ਹੀ ਆ ਤੁਹਾਨੂੰ ਜੀ, ਹੁਣ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਡਿਊਟੀ 'ਤੇ ਹੁੰਦੇ ਹਾਂ। ਮੈਂ ਇੱਕ ਖੁਦ ਪੁਲਿਸ ਮੁਲਾਜ਼ਮ ਹਾਂ ਜੀ, ਹੁਣ ਸਾਰਾ ਦਿਨ ਆਪਾਂ ਡਿਊਟੀ 'ਤੇ ਰਹਿੰਦੇ ਹਾਂ ਜੀ। ਆਪਾਂ ਰਾਤ ਨੂੰ ਆਪਾਂ ਬੱਚਿਆਂ ਨੂੰ ਕੋਈ ਸਮਾਨ ਕੁਛ ਵੀ ਲਿਆ ਕੇ ਦਿੰਦੇ ਹਾਂ ਜੀ। ਹੁਣ ਆਪਾਂ ਬੱਚਿਆਂ ਲਈ ਕਮਾਉਂਦੇ ਹਾਂ ਜੀ, ਜੇ ਹੁਣ ਆਪਾਂ ਬੱਚਿਆਂ ਨੂੰ ਵੀ ਨਹੀਂ ਲਿਆ ਕੇ ਦੇ ਸਕਦੇ ਤਾਂ ਫਿਰ ਆਪਾਂ ਹੋਰ ਕੌਣ ਆ ਜੀ ਆਪਾਂ ਨੂੰ ਜੀ। ਇਸ ਚੀਜ਼ ਦੀ ਜੈਲਸੀ ਕਰਦੀ ਸੀ ਲਈ ਵੀ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦੇ ਸੀਗੇ, ਮੇਰੇ ਬੱਚੇ ਦੇਖ ਕੇ ਰੋਂਦੇ ਸੀਗੇ। ਨਹੀਂ ਜੀ, ਜੈਲਸੀ ਕਰਦੀ ਸੀਗੀ ਜੀ। ਹਾਂਜੀ, ਉਹਦੀ ਇਹੀ ਸਟੇਟਮੈਂਟ ਰਹੀ ਆ, ਉਹਦੀ ਇਹੀ ਸਟੇਟਮੈਂਟ ਸੀ ਕਿ ਮੈਨੂੰ ਇਹਨਾਂ ਦੇ ਪਰਿਵਾਰ ਨਾਲ ਜੈਲਸ ਸੀ, ਹੈ ਨਾ। ਇਹ ਸਟੇਟਮੈਂਟ ਉਹਨੇ ਉੱਥੇ ਵੀ ਆਪਣੇ ਅਸੈਪਟ ਕੀਤੀ ਆ ਔਰ ਅੱਜ ਵੀ ਅਸੈਪਟ ਕੀਤੀ ਆ ਵੀ ਮੇਰੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ, ਮੇਰੇ ਇਹਨਾਂ ਨਾਲ ਕੋਈ ਵੀ ਇੱਦਾਂ ਦੀ ਰੰਜਿਸ਼ ਨਹੀਂ ਸੀ, ਬਟ ਇੱਕ ਮੇਰੇ ਅੰਦਰ ਜੈਲਸ ਪੈਦਾ ਹੋਇਆ ਔਰ ਜੈਲਸ ਤੋਂ ਹੀ ਉਹਨੇ ਇਸ ਚੀਜ਼ ਨੂੰ ਇੰਜਾਮ ਦਿੱਤਾ। ਜੇ ਆਪਾਂ ਪਿਛਲੇ 2.5 ਸਾਲ ਤੋਂ ਦੇਖੀਏ ਤਾਂ ਬਹੁਤ ਹੀ ਐਟੀਟਿਊਡ 'ਚ ਆਉਂਦੀ ਸੀ, ਕਦੇ ਉਹਦੇ ਫੇਸ ਤੋਂ ਲੱਗਾ ਨਹੀਂ ਸੀ ਕਿ ਉਹਨੂੰ ਕੋਈ ਪਛਤਾਵਾ, ਪਰ ਅੱਜ ਮੈਂ ਉਹਨੂੰ ਆਪਣੀਆਂ ਅੱਖਾਂ ਨਾਲ ਤੜਫਦੇ ਹੋਏ ਦੇਖਿਆ। ਜਿਹੜੇ ਦਿਨ ਦੀ ਮੈਨੂੰ ਉਡੀਕ ਸੀਗੀ ਕਿ ਹਾਂ ਉਹਨੂੰ ਮੈਂ ਤੜਫਦੇ ਦੇਖਣਾ ਚਾਹੁੰਦੀ ਸੀ, ਅੱਜ ਉਹ ਬਿਲਕੁਲ ਟੁੱਟ ਚੁੱਕੀ ਸੀ। ਕੋਰਟ ਦੇ ਵਿੱਚ ਮੈਂ ਉਹਨੂੰ ਆਪਣੇ ਆਪ ਨਾਲ ਫਾਈਟ ਕਰਦੇ ਹੋਏ ਦੇਖਿਆ, ਬਿਲਕੁਲ ਪਛਤਾਵਾ, ਅੱਜ ਉਹਨੂੰ ਪਛਤਾਵਾ। ਮੈਨੂੰ ਨਹੀਂ ਪਤਾ ਉਹਨੂੰ ਦਿਲਰੋਜ਼ ਦਾ ਪਛਤਾਵਾ ਸੀ ਜਾਂ ਨਹੀਂ, ਬਟ ਉਹਨੂੰ ਕਿਤੇ ਨਾ ਕਿਤੇ ਆਪਣੀ ਲਾਈਫ ਦਾ ਕੁਛ ਵੀ ਕਹਿ ਲਓ, ਆਪਣੇ ਬੱਚਿਆਂ ਦਾ ਉਹਦੇ ਸੀ, ਉਹਨੂੰ ਬਹੁਤ ਪਛਤਾਵਾ ਸੀ, ਬਿਲਕੁਲ ਟੁੱਟੀ ਸੀ ਅੱਜ ਉਹ। ਆਈ ਡੋਂਟ ਨੋਟ ਨੋ, ਆਈ ਥਿੰਕ ਪਤਾ ਨਹੀਂ ਉਹਦੀ ਫੈਮਿਲੀ ਕਿੱਥੇ ਰਹਿੰਦੀ ਆ, ਕਿੱਥੇ, ਆਪਾਂ ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਪਹਿਲਾਂ ਵੀ ਉਹ ਆਪਣੇ ਪੇਕੇ ਘਰ ਰਹਿੰਦੀ ਸੀ ਕਿਉਂਕਿ ਉਹ ਡਿਵੋਰਸ ਹੀ ਸੀਗੀ, ਔਰ ਹੁਣ ਵੀ ਉਹਦੇ ਬੱਚੇ ਉਹਦੇ ਪੇਰੈਂਟਸ ਕੋਲ ਹੀ ਹੋਣਗੇ। ਹਾਂਜੀ ਜੀ, ਹਾਂਜੀ, ਇੱਕ ਅੱਜ ਇੱਕ ਮਿਸਾਲ ਉਹ ਜੱਜ ਸਾਹਿਬ ਨੇ ਇੱਕ ਕੈਂਪ ਕੀਤੀ ਹੈ ਲਈ ਅੱਗੇ ਤੋਂ ਜੇ ਕੋਈ ਆਪਾਂ ਬੱਚੇ ਨਾਲ ਕੋਈ ਮਿਸਹੈਪਨਿੰਗ ਕਰਦੇ ਹਾਂ ਜਾਂ ਕਰਦਾ, ਲੇਡੀਜ਼ ਜਾਂ ਜੈਂਟਸ ਕੋਈ ਵੀ, ਉਹਨਾਂ ਕੋਲ ਡਰੂਗਾ ਲਈ ਵੀ ਇੱਕ ਲੇਡੀਜ਼ ਨੇ ਦਿਲਰੋਜ਼ ਦਾ ਮਰਡਰ ਕੀਤਾ ਸੀ ਲਈ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ, ਅਤੇ ਲਈ ਵੀ ਆਪਾਂ ਹੁਣ ਇਹ ਕੰਮ ਨਹੀਂ ਕਰਨਾ, ਇੱਕ ਮਿਸਾਲ ਹੋ ਗਈ ਜੀ ਸਜ਼ਾ ਇਹਦੀ। ਨਹੀਂ ਜੀ, ਸਾਨੂੰ ਪੂਰੇ ਵਰਲਡ ਦੀ ਸੰਗਤ ਦੀ ਇੱਕੋ ਹੀ ਬੇਨਤੀ ਸੀ ਕਿ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਸੁਣਾਉਣੀ ਆ, ਇਸ ਤੋਂ ਘੱਟ ਇਹਨੂੰ ਕੋਈ ਸਜ਼ਾ ਨਾ ਹੋਵੇ। ਸਾਰਿਆਂ ਦੀ ਇਹੀ ਅਰਦਾਸ ਸੀਗੀ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਜਿਸ ਉਹ ਰੱਬ ਰੂਪੀ ਬੱਚੀ ਨਾਲ ਕੀਤਾ ਜੀ, ਕਿ ਬੱਚੇ ਦਾ ਰੱਬ ਦਾ ਰੂਪ ਹੁੰਦੇ ਆ। 2-2.5 ਸਾਲ ਦਾ ਬੱਚਾ ਤਾਂ ਲਾਲਚ ਦਾ ਹੁੰਦਾ ਜੀ, ਬੱਚੇ ਨੂੰ ਜਿੱਥੇ ਮਰਜ਼ੀ ਆਪਾਂ ਲਾਲਚ ਦੇ ਕੇ ਆਪਾਂ ਲਿਜਾ ਸਕਦੇ ਹਾਂ ਜੀ। ਸਾਰਿਆਂ ਦੀ ਇਹੀ ਅਰਦਾਸ ਸੀ ਲਈ ਵੀ ਇਸ ਨੀਲਮ ਪਾਪਣ ਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਉਹ ਅੱਜ ਦਿਨ ਆ ਗਿਆ ਜਦੋਂ ਜੱਜ ਸਾਹਿਬ ਨੇ ਇਹਨੂੰ ਅੱਜ ਫਾਂਸੀ ਦੀ ਸਜ਼ਾ ਦਿੱਤੀ ਹੈ। ਬਿਲਕੁਲ, ਬਹੁਤ ਹਾਰਡ ਵਰਡਿੰਗ ਦੇ ਵਿੱਚ ਇਹਨੂੰ ਆਰਡਰ ਹੋਏ ਨੇ, ਬਹੁਤ ਹਾਰਡੈਸਟ ਵਰਡਿੰਗ ਦੇ ਵਿੱਚ ਇਹਨੂੰ ਆਰਡਰ ਹੋਏ ਨੇ ਕਿ ਇਹਨੂੰ ਪੂਰੀ ਕਰੂਰਤਾ ਦੇ ਨਾਲ
ਕੀ ਰੱਖਿਆ ਜਾਵੇ, ਇਹਦੀ ਜਿਹੜੀ ਲਾਈਫ ਅੱਗੇ ਦੀ ਨਿਕਲੇ ਉਹ ਬਹੁਤ, ਤਾਂ ਕਿ ਇਹਨੂੰ ਆਪਣੇ ਆਪ ਕੀਤੇ ਤੇ ਪੂਰਾ ਪਛਤਾਵਾ ਹੋਵੇ। ਬਾਜੀ ਮੈਂ ਤੁਹਾਨੂੰ ਦੱਸ, ਮੈਂ ਅੱਜ ਸਵੇਰੇ ਜਦੋਂ ਕੋਰਟ ਜਾਣਾ ਸੀ ਉਸ ਤੋਂ ਪਹਿਲਾਂ ਸਾਡੇ ਲੁਧਿਆਣੇ ਗੁਰਦੁਆਰਾ ਆਲਮਗੀਰ ਸਾਹਿਬ ਆ ਜੀ, ਮੰਜੀ ਸਾਹਿਬ, ਮੈਂ ਉੱਥੇ ਮੱਥਾ ਟੇਕਣ ਗਿਆ ਜੀ। ਉੱਥੇ ਮੈਨੂੰ ਬਹੁਤ ਸਾਰੇ ਲੋਕ, ਹੁਣ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਦੀ ਪਹਿਚਾਣ ਹੋ ਗਈ, ਹਲੇ ਵੀ ਦਿਲੋਜ਼ ਦੇ ਫਾਦਰ ਆ, ਅਤੇ ਮੈਂ ਕਿਹਾ ਜੀ ਹਾਂਜੀ ਅੱਜ ਕੇਸ ਆ ਹਲੇ ਵੀ, ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਅੱਜ ਆਲਮਗੀਰ ਸਾਹਿਬ ਤੁਸੀਂ ਖੜੇ ਹੋ ਇੱਥੇ ਅਰਦਾਸ ਕਰਿਓ ਲਈ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਅੱਜ ਸੰਗਤ ਦੀ ਅਰਦਾਸ ਕਬੂਲ ਹੋਈ, ਫਾਂਸੀ ਦੀ ਸਜ਼ਾ ਹੋਈ ਆ। ਹੁਣ ਮੈਂ ਤੁਹਾਡੇ ਚੈਨਲ ਰਾਹੀਂ ਜਿੰਨੇ ਦੇਸ਼ ਵਿਦੇਸ਼ 'ਚ ਸਾਰੇ ਦੇਖ ਰਹੇ ਆ ਲਈ ਵੀ ਇੱਕ ਸੰਗਤ ਨੇ ਅਰਦਾਸ ਕੀਤੀ ਸੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਅੱਜ ਉਹ ਦਿਨ ਆ ਗਿਆ। ਅਤੇ ਹੁਣ ਮੈਂ ਇੱਕ ਹੋਰ ਤੁਹਾਡੇ ਕੋਲ ਇੱਕ ਬੇਨਤੀ ਕਰਦਾ, ਹੁਣ ਤੁਸੀਂ ਸਾਰੇ ਮੇਰੇ ਪਰਿਵਾਰ ਲਈ ਅਰਦਾਸ ਕਰਿਓ ਲਈ ਵੀ ਸਾਡੀ ਦਲੋਜ ਦੁਬਾਰਾ ਸਾਡੇ ਘਰ ਆ ਜਾਵੇ, ਅਤੇ ਉਹੀ ਸਾਡਾ ਹੱਸਦਾ ਵੱਸਦਾ ਦੁਬਾਰਾ ਫਿਰ ਘਰ ਖੁਸ਼ੀਆਂ ਆਉਣ, ਕਲਕਾਰੀਆਂ ਸਾਡੇ ਘਰ ਫਿਰ ਵੱਜਣ, ਕਿ ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ।